ਮੇਰੇ ਸੱਜਣੋ, ਬੇਲੀਓ ਤੇ ਬਜ਼ੁਰਗੋ, ਮੈਂ ਹਾਂ ਸ਼ਾਇਰ ਨਜ਼ੀਰ ਸੁਲਤਾਨੀ ਤੇ ਤੁਸੀਂ ਵੇਖ ਰਹੇ ਹੋ GS ਸਟੂਡੀਓ। ਮੇਰੇ ਸੱਜਣੋ, ਸਾਡੀ ਅੱਜ ਦੀ ਦਾਸਤਾਨ ਦਾ ਨਾਂ ਹੈ ਤਕੱਬਰ ਦਾ ਸਿਰ ਨੀਵਾਂ। ਇਸ ਦਾਸਤਾਨ ਦੀ ਫਰਮਾਇਸ਼ ਕਰਦੇ ਨੇ ਖਾਨਗਾਹ ਡੋਗਰਾਂ ਤੋਂ ਚਮਨ ਪੱਟੀ ਤੇ ਸੁਬਾਨ ਪੱਟੀ, ਲਾਹੌਰ ਤੋਂ ਅਹਿਸਾਨ ਰਕਸ਼ੇ ਵਾਲਾ, ਚੀਚਾ ਵਤਨੀ ਤੋਂ ਮੁਹੰਮਦ ਅਕਬਰ ਰਹਿਮਾਨੀ ਤੇ ਬਾਬਾ ਮੁਹੰਮਦ ਸ਼ਫੀ, ਸ਼ੇਖੂਪੁਰਾ ਤੋਂ ਬਾਬਾ ਬੂਟਾ ਰਹਿਮਾਨੀ, ਮੁਹੰਮਦ ਹਨੀਫ ਖਾਨ, ਮੁਹੰਮਦ ਸ਼ਫੀ ਖਾਨ, ਸਿਆਲਕੋਟ ਤੋਂ ਸਰਫਰਾਜ਼ ਅਹਿਮਦ ਜੱਟ, ਜੰਡ ਅਟਕ ਤੋਂ ਅਜ਼ਹਰ ਅਵਾਨ, ਚੜ੍ਹਦੇ ਪੰਜਾਬ ਤੋਂ ਬਿੱਟੂ ਲਹਿਰੀ, ਹਰਿਆਣਾ ਇੰਡੀਆ ਤੋਂ ਰਾਜੂ ਸਿੰਘ ਅੰਬਾਲਾ, ਅਵਤਾਰ ਸਿੰਘ ਸੱਧੂ, ਸੁਭਾਸ਼ ਕੰਬੋਜ ਫਾਜ਼ਿਲਕਾ, ਇਟਲੀ ਤੋਂ ਜ਼ਫਰ ਬਬਲੀ ਭੱਟੀ, ਗੁਰਤਾਜ ਸਿੰਘ ਮਾਨ। ਮੇਰੇ ਸੱਜਣੋ, ਹੁਣ ਆਉਂਦੇ ਹਾਂ ਅਸੀਂ ਆਪਣੀ ਅੱਜ ਦੀ ਦਾਸਤਾਨ ਵੱਲੇ। ਇੱਕ ਗਰੀਬ ਆਦਮੀ ਕਿਸੇ ਦੇਸ਼ ਵਿੱਚ ਰਹਿੰਦਾ ਸੀ। ਉਹ ਰੇੜੀ ਤੇ ਸਬਜ਼ੀ ਵੇਚਦਾ ਸੀ, ਬਹੁਤ ਥੋੜ੍ਹੀ ਕਮਾਈ ਹੁੰਦੀ, ਜਿਹਦੇ ਨਾਲ ਕਰ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਸੀ। ਉਹਦੀ ਬੀਵੀ ਹਰ ਵੇਲੇ ਕਹਿੰਦੀ ਰਹਿੰਦੀ, ਇਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਕੋਈ ਹੋਰ ਕੰਮ ਕਰ ਲੈ। ਉਹ ਕਹਿੰਦਾ, ਜਿੰਨੇ ਕੁ ਮੇਰੇ ਕੋਲ ਪੈਸੇ ਹੁੰਦੇ ਨੇ, ਰੋਜ਼ਾਨਾ ਮੰਡੀਓਂ ਸਬਜ਼ੀ ਲਿਆ ਕੇ ਵੇਚਣਾ ਵਾਂ, ਕੋਈ ਵੀ ਕਾਰੋਬਾਰ ਪੈਸੇ ਤੋਂ ਬਗੈਰ ਨਹੀਂ ਹੁੰਦਾ। ਉਹਦੀ ਬੀਵੀ ਇੱਕ ਦਿਨ ਬਾਜ਼ਾਰ ਜਾ ਰਹੀ ਸੀ, ਬਾਜ਼ਾਰ ਵਿੱਚ ਵਜ਼ੀਰ ਦੀ ਬੀਵੀ ਬੱਗੀ 'ਤੇ ਸਵਾਰ, ਨਾਲ 5-7 ਚੋਬਕਾਰ, 2-4 ਗੋਲੀਆਂ। ਉਹ ਬਾਜ਼ਾਰ ਵਿੱਚੋਂ ਲੰਘ ਰਹੀ ਸੀ, ਚੋਬਕਾਰ ਸਾਰੇ ਲੋਕਾਂ ਨੂੰ ਬਾਜ਼ਾਰ ਖਾਲੀ ਕਰਨ ਦਾ ਕਹਿ ਰਹੇ ਸਨ, ਰਸ਼ ਦੀ ਵਜ੍ਹਾ ਤੋਂ ਲੋਕਾਂ ਨੂੰ ਧੱਕੇ ਮਾਰ ਰਹੇ ਸਨ। ਇੱਕ ਗੋਲੀ ਨੇ ਰੇੜੀ ਵਾਲੇ ਦੀ ਬੀਵੀ ਨੂੰ ਧੱਕਾ ਮਾਰਿਆ, ਜਿਹਦੇ ਨਾਲ ਉਹ ਡਿੱਗ ਪਈ। ਨਾਲੇ ਗੋਲੀ ਕਹਿ ਰਹੀ ਸੀ, ਵਜ਼ੀਰ ਦੀ ਬੇਗਮ ਦੀ ਬੱਗੀ ਆ ਰਹੀ ਹੈ, ਅੱਗੋਂ ਪਿਛਾਂ ਪਿਛਾਂ ਹੋ ਜਾਓ। ਰੇੜੀ ਵਾਲੇ ਦੀ ਬੀਵੀ ਧੱਕੇ ਖਾ ਕੇ ਘਰ ਆ ਗਈ ਅਤੇ ਸੋਚਦੀ ਏ, ਵਜ਼ੀਰ ਦੀ ਬੀਵੀ ਦੀ ਕੀ ਸ਼ਾਨ ਹੈ ਅਤੇ ਕੀ ਗਰੂਰ ਹੈ, ਜੇ ਕਦੀ ਮੈਂ ਵੀ ਕਿਸੇ ਵਜ਼ੀਰ ਦੀ ਬੀਵੀ ਹੁੰਦੀ, ਅੱਜ ਇੰਝ ਧੱਕੇ ਖਾ ਕੇ ਘਰ ਨਾ ਆਉਂਦੀ। ਇਸੇ ਗੁੱਸੇ ਵਿੱਚ ਉਹਨੇ ਨਾ ਖਾਣਾ ਬਣਾਇਆ, ਨਾ ਬਾਲਾਂ ਨੂੰ ਖਵਾਇਆ। ਜਦੋਂ ਰੇੜੀ ਵਾਲਾ ਘਰ ਆਇਆ ਤੇ ਬਾਲ ਭੁੱਖ ਦੇ ਮਾਰੇ ਰੋ ਰਹੇ ਸਨ। ਉਹਨੇ ਵੇਖਿਆ ਬੀਵੀ ਦਾ ਮੂੰਹ ਫੁੱਲਿਆ ਹੋਇਆ ਹੈ, ਇੱਕ ਟੁੱਟੀ ਜਿਹੀ ਮੰਜੀ 'ਤੇ ਬੈਠੀ ਏ, ਬਾਲ ਕੋਲ ਰੋਣ ਰਹੇ ਨੇ ਅਤੇ ਇਸ ਤੋਂ ਅੱਗੇ ਦਾ ਹਾਲ ਤੁਹਾਨੂੰ ਗਾ ਕੇ ਸੁਣਾ ਰਹੇ ਨੇ ਸਾਦਕ ਪੱਟੀ ਬਾਗ ਮੋੜ ਵਾਲੇ। ਰਿਕਾਰਡ ਕਰਦੇ ਨੇ ਲਾਲਾ ਜੀ ਅਤੇ ਲਿਖਦੇ ਨੇ ਸ਼ਾਇਰ ਨਜ਼ੀਰ ਸੁਲਤਾਨੀ। ਛੇਤੀ ਰੋਟੀ ਦੇ ਦੇ ਮੈਨੂੰ, ਭੁੱਖ ਨੇ ਯਾਰ ਸਤਾਇਆ, ਬੱਚੇ ਕਾਨੂੰ ਰੋਂਦੇ ਪਏ ਨੇ, ਇਹ ਕੀ ਜ਼ੁਲਮ ਕਮਾਇਆ। ਪੁੱਛਣ ਲੱਗਾ ਬੀਵੀ ਤਾਈ, ਖਾਣਾ ਨਹੀਂ ਬਣਾਇਆ, ਇਹ ਕੀ ਹੋਇਆ ਏ ਤੈਨੂੰ, ਕਾਤੋਂ ਮੂੰਹ ਤੂੰ ਯਾਰ ਫੁਲਾਇਆ। ਮੇਰੀ ਕਿਸਮਤ ਸੜ ਗਈ ਜਿਸ ਦਿਨ ਤੇਰੇ ਨਾਲ ਵਿਆਹੀ, ਨਾ ਕੋਈ ਚੰਗਾ ਖਾਣਾ ਖਾਦਾ, ਨਾ ਕੋਈ ਖੁਸ਼ੀ ਮਨਾਈ। ਜੁੱਤੀ ਕੱਪੜਾ ਲੱਭਦਾ ਨਹੀਂ, ਬਾਲ ਨੰਗੇ ਨੇ ਫਿਰਦੇ, ਮੈਂ ਵੀ ਕੱਪੜੇ ਲੈ ਨੀ ਸੱਜਣਾ, ਅੱਜ ਤੋਂ ਇੰਨੇ ਚਿਰ ਦੇ। ਅੱਜ ਵਜ਼ੀਰ ਦੀ ਬੀਵੀ ਆਈ, ਅੱਜ ਵਜ਼ੀਰ ਦੀ ਬੀਵੀ ਆਈ, ਧੱਕੇ ਮੈਨੂੰ ਪੈ ਗਏ।
ਅਸੀਂ ਗਰੀਬ ਤੇ ਗੁਰਬਤ ਅੰਦਰ ਤੱਕਿਆਂ ਜੋਗੇ ਰਹਿ ਗਏ। ਬਣ ਵਜ਼ੀਰ ਤੇ ਮੈਂ ਯਾਰਾ ਬੱਗੀ ਦੇ ਵਿੱਚ ਜਾਵਾਂ, ਮੇਰੇ ਲਈ ਵੀ ਵੇਲੀਆਂ ਹੋਵਣ ਸ਼ਹਿਰ ਦੀਆਂ ਸਭ ਰਾਵਾਂ। ਕੀ ਤੂੰ ਕਬਲ ਕਦਾਵੇਂ ਰੰਨੇ, ਇਹ ਨੀ ਕਿਸਮਤ ਸਾਡੀ, ਅਸੀਂ ਸਿੱਧੇ ਸਾਦੇ ਬੰਦੇ ਸਾਰੀ ਦੁਨੀਆ ਡਾਡੀ। ਨਾ ਮੈਂ ਪੜਿਆ ਨਾ ਗੁਣ ਪੱਲੇ, ਕਿੰਜ ਵਜ਼ੀਰੋ ਰੱਖੇ ਲਾਲਾ, ਸਾਰਾ ਦਿਨ ਮੈਂ ਮਰਨਾ ਯਾਰੇਣੀ ਨੂੰ ਧੱਕੇ ਲਾਲਾ, ਮਰਨਾ ਯਾਰ ਰੇੜੀ ਨੂੰ ਧੱਕੇ। ਮੇਰੇ ਸੱਜਣੋ, ਜਨਾਨੀ ਕਹਿਣ ਲੱਗੀ, ਤੂੰ ਜੋ ਮਰਜ਼ੀ ਕਰ, ਜੇ ਤੂੰ ਵਜ਼ੀਰ ਬਣ ਜਾਏ ਤੇ ਮੈਂ ਰਵਾਂਗੀ, ਨਹੀਂ ਤੇ ਮੈਂ ਬੱਚੇ ਛੱਡ ਕੇ ਆਪਣੇ ਪੇਕੇ ਚਲੀ ਜਾਵਾਂਗੀ। ਬੰਦਾ ਕਹਿਣ ਲੱਗਾ, ਸਿਆਣੀ ਬਣ, ਇਹ ਕੋਈ ਏਡਾ ਸੌਖਾ ਕੰਮ ਨਹੀਂ, ਇਹਦੇ ਵਾਸਤੇ ਚਲਾਕ ਚਤਰ ਤੇ ਠੱਗਬਾਜ਼ੀ ਸਿੱਖਣੀ ਪੈਂਦੀ ਏ, ਗਰੂਰ ਤਕੱਬਰ ਤੇ ਰੰਗਬਾਜ਼ੀ ਸਿੱਖਣੀ ਪੈਂਦੀ ਏ, ਜ਼ੁਲਮ ਜਬਰ ਤੇ ਧੋਖੇਬਾਜ਼ੀ ਸਿੱਖਣੀ ਪੈਂਦੀ ਏ, ਜਿਹੜੀ ਮੇਰੇ ਵਿੱਚ ਨਹੀਂ। ਸਾਨੂੰ ਦੋ ਵਕਤ ਦੀ ਰੋਟੀ ਮਿਲ ਜਾਂਦੀ ਏ, ਇਹ ਵੀ ਰੱਬ ਦਾ ਸ਼ੁਕਰ ਏ। ਤੂੰ ਸਿਆਣੀ ਬਣ ਤੇ ਜ਼ਿੱਦ ਤੋਂ ਬਾਜ਼ ਆ ਜਾ। ਜ਼ਨਾਨੀ ਜ਼ਿੱਦ 'ਤੇ ਅੜ ਗਈ। ਰੇੜੀ ਵਾਲਾ ਕਹਿਣ ਲੱਗਾ, ਚਲੋ ਬਾਦਸ਼ਾਹ ਦੇ ਦਰਬਾਰ ਜਾ ਕੇ ਛੋਟੀ ਮੋਟੀ ਨੌਕਰੀ ਦੀ ਅਰਜ਼ ਕਰਨਾ, ਜੇ ਲੱਭ ਗਈ ਤੇ ਆ ਕੇ ਬੀਵੀ ਨੂੰ ਕਹਾਂਗਾ ਬਾਦਸ਼ਾਹ ਨੇ ਮੈਨੂੰ ਵਜ਼ੀਰ ਰੱਖ ਲਿਆ, ਚਲੋ ਮੇਰਾ ਘਰ ਵੀ ਉਜੜਨ ਤੋਂ ਬਚ ਜਾਏਗਾ। ਉਹਨੇ ਰੋਜ਼ ਜਾਣਾ ਤੇ ਬਾਦਸ਼ਾਹ ਦੇ ਦਰਬਾਰ ਵਿੱਚ ਬਹਿ ਕੇ ਆ ਜਾਣਾ। ਉੱਥੇ ਇੱਕ ਦਿਨ ਉਹ ਦਰਬਾਰ ਵਿੱਚ ਬੈਠਾ ਸੀ, ਇੱਕ ਸਾਇਲ ਨੇ ਆ ਕੇ ਬਾਦਸ਼ਾਹ ਅੱਗੇ ਮਸਲਾ ਪੇਸ਼ ਕੀਤਾ। ਕਹਿਣ ਲੱਗਾ, ਬਾਦਸ਼ਾਹ ਸਲਾਮਤ, ਮੇਰੀਆਂ ਬੱਕਰੀਆਂ ਵਿੱਚੋਂ 10 ਬੱਕਰੀਆਂ ਚੋਰੀ ਹੋ ਗਈਆਂ ਨੇ ਅਤੇ ਚੋਰ ਦਾ ਪਤਾ ਨਹੀਂ ਲੱਗਦਾ। ਬਾਦਸ਼ਾਹ ਕਹਿੰਦਾ, 10 ਤੇਰੀਆਂ ਬੱਕਰੀਆਂ ਕਿਵੇਂ ਚੋਰੀ ਹੋਈਆਂ? ਉਹ ਕਹਿਣ ਲੱਗਾ, ਮੈਂ ਬੱਕਰੀਆਂ ਚਰਾਉਣ ਗਿਆ ਸਾਂ, ਘਰ ਆਉਣ ਲੱਗਾ ਅਤੇ ਵਿੱਚੋਂ 10 ਬੱਕਰੀਆਂ ਕੱਟ ਸਨ। ਜਿਹੜੇ ਵਜ਼ੀਰ ਦੀ ਬੀਵੀ ਬਾਜ਼ਾਰ ਵਿੱਚੋਂ ਲੰਘੀ ਸੀ, ਕਹਿਣ ਲੱਗਾ, ਬਾਦਸ਼ਾਹ ਸਲਾਮਤ, ਬੱਕਰੀਆਂ ਬਗਿਆੜ ਖਾ ਗਿਆ ਹੋਵੇਗਾ। ਉਹ ਰੇੜੀ ਵਾਲਾ ਗਰੀਬ ਆਦਮੀ ਉੱਠ ਕੇ ਕਹਿਣ ਲੱਗਾ, ਬਾਦਸ਼ਾਹ ਮਾਫ਼ ਕਰਨਾ, ਇੱਕ ਬਗਿਆੜ 10 ਬੱਕਰੀਆਂ ਨਹੀਂ ਖਾ ਸਕਦਾ। ਬਾਦਸ਼ਾਹ ਉਸ ਰੇੜੀ ਵਾਲੇ ਨੂੰ ਕਹਿਣ ਲੱਗਾ, ਤੂੰ 3-4 ਦਿਨ ਤੋਂ ਦਰਬਾਰ ਵਿੱਚ ਆਉਣਾ ਹੈ ਅਤੇ ਚੁੱਪ ਕਰਕੇ ਚਲਾ ਜਾਣਾ ਹੈ, ਤੇਰਾ ਮਸਲਾ ਕੀ ਏ? ਕਹਿਣ ਲੱਗਾ, ਬਾਦਸ਼ਾਹ ਮੇਰੇ ਕੋਲ ਕੋਈ ਕੰਮ ਨਹੀਂ, ਮੈਂ ਸੋਚਿਆ ਚਲੋ ਦਰਬਾਰ ਵਿੱਚ ਜਾ ਕੇ ਕੋਈ ਇਲਮ ਅਤੇ ਦਨਾਈ ਦੀਆਂ ਗੱਲਾਂ ਹੀ ਸਿੱਖ ਲਈਏ। ਬਾਦਸ਼ਾਹ ਕਹਿਣ ਲੱਗਾ, ਤੇ ਫਿਰ 4 ਦਿਨਾਂ ਵਿੱਚ ਕੀ ਸਿੱਖਿਆ ਈ? ਉਹ ਰੇੜੀ ਵਾਲਾ ਕਹਿਣ ਲੱਗਾ, ਬਾਦਸ਼ਾਹ ਜਾਨ ਦੀ ਅਮਾਨ ਪਾਵਾਂ, ਮੂੰਹ ਛੋਟਾ ਤੇ ਗੱਲ ਵੱਡੀ, ਤੁਹਾਡੇ ਵਜ਼ੀਰ ਨਿਕੰਮੇ ਤੇ ਨਾਲਾਇਕ ਨੇ। ਬਾਦਸ਼ਾਹ ਕਹਿਣ ਲੱਗਾ, ਉਹ ਕਿਵੇਂ? ਉਹਨੇ ਆਖਿਆ, ਜਿਹਨੂੰ ਇਹ ਹੀ ਨਹੀਂ ਪਤਾ ਭਈ ਇੱਕ ਬਗਿਆੜ 10 ਬੱਕਰੀਆਂ ਨਹੀਂ ਖਾ ਸਕਦਾ, ਇਦੂ ਨਾਲਾਇਕ ਹੋਰ ਕੀ ਹੋਣਾ ਹੈ? ਬਾਦਸ਼ਾਹ ਨੇ ਕਿਹਾ, ਗੱਲ ਤੇ ਤੇਰੀ ਸੱਚੀ ਏ, ਚੱਲ ਤੂੰ ਦੱਸ ਉਹ ਬੱਕਰੀਆਂ ਕਿੱਥੇ ਗਈਆਂ? ਉਹ ਬਾਦਸ਼ਾਹ ਨੂੰ ਕੀ ਦੱਸਦਾ ਹੈ? ਸਾਦਕ ਪੱਟੀ ਪੇਸ਼ ਕਰਦਾ। ਬੱਕਰੀਆਂ ਚੋਰੀ ਨਹੀਂ ਹੋਈਆਂ, ਬੱਕਰੀਆਂ ਚੋਰੀ ਨਹੀਂ ਹੋਈਆਂ, ਜੰਗਲ ਦੇ ਵਿੱਚ ਰਹੀਆਂ, ਉੱਥੇ ਚੜਦੀਆਂ ਚੜਦੀਆਂ ਸ਼ਾਹ ਜਾ ਕਰਾਏ ਪਈਆਂ।
ਮੈਂ ਪਿੱਛਾ ਨਹੀਂ ਉਹ ਕੀਤਾ ਬਾਕੀ ਲੈ ਕੇ ਆਇਆ ਚੋਰੀ ਹੋਈਆਂ ਬੱਕਰੀਆਂ ਇਹਨੇ ਘਰ ਵਿੱਚ ਰੌਲਾ ਪਾਇਆ ਕਹਿਣ ਲੱਗਾ ਵਜ਼ੀਰ ਜੀ ਇੱਥੇ ਅਨਪੜ੍ਹੇ ਗਰੀਬ ਅਕਲ ਦਨਾਈ ਤੇ ਇਹਦੇ ਸ਼ਾਹ ਲੰਘੀ ਨਹੀਂ ਗਰੀਬ ਇਹ ਕੀ ਜਾਣੇ ਅਕਲ ਕੀ ਹੁੰਦੀ ਰੇੜੀ ਲਾਵਣ ਵਾਲਾ ਐਵੇਂ ਸ਼ਾਹੀ ਕੰਮਾਂ ਦੇ ਵਿੱਚ ਬਣਿਆ ਫਿਰਦਾ ਸਾਲਾ ਬਾਦਸ਼ਾਹ ਆਖਣ ਲੱਗਾ ਗੱਲ ਤੇ ਇਹ ਵੀ ਨਹੀਂ ਮਾੜੀ ਲੱਗਦਾ ਚੰਗਾ ਬੰਦਾ ਮੈਨੂੰ ਮੂਹੇ ਦੇ ਤੇ ਦਾੜੀ ਜੇ ਗੱਲ ਦੀ ਸੱਚੀ ਹੋਈ ਛੱਡ ਦੇਵੀ ਤੂੰ ਵਜ਼ੀਰੀ ਜਾ ਕੇ ਸਿੱਖ ਲਈ ਅਕਲ ਦਨਾਈ ਕਰਕੇ ਪੇਸ ਫਕੀਰੀ ਵਜ਼ੀਰ ਕਹਿੰਦਾ ਮਨਜ਼ੂਰ ਹੈ ਮੈਨੂੰ ਜੇ ਗੱਲ ਹੋਈ ਝੂਠੀ ਚਾਰ ਦਿਆਂਗਾ ਸੂਲੀ ਉੱਤੇ ਬਣ ਕੇ ਇਹਦੀ ਬੂਥੀ ਬਾਦਸ਼ਾਹ ਕਹਿੰਦਾ ਜੰਗਲ ਦੇ ਵਿੱਚ ਚਾਰ ਸਿਪਾਹੀ ਜਾਓ ਜੇਕਰ ਲੱਭਣ ਬੱਕਰੀਆਂ ਉੱਥੋਂ ਲੈ ਕੇ ਮੈਲੀ ਆਓ ਜੇਕਰ ਲੱਭਣ ਬੱਕਰੀਆਂ ਉੱਥੋਂ ਲੈ ਕੇ ਮੈਲੀ ਆਓ ਜਾ ਕੇ ਬੱਕਰੀਆਂ ਘੇਰ ਲਿਆਏ ਯਾਰ ਵਜ਼ੀਰ ਦਾ ਗਲ ਪਿਆ ਸੁੱਕੇ ਪਾਣੀ ਕੌਣ ਫੜਾਏ ਬਾਦਸ਼ਾਹ ਕਹਿੰਦਾ ਤੁਰ ਜਾ ਇੱਥੋਂ ਲਾਫ ਗੀਰੀ ਬਾਣਾ ਤੇਰੇ ਨਾਲੋਂ ਰੇੜੀ ਵਾਲਾ ਨਿਕਲਿਆ ਯਾਰ ਸਿਆਣਾ ਦੌਰੀ ਦੰਦਾ ਉਹਨੇ ਉੱਥੋਂ ਬਾਹਰ ਸੀ ਆਇਆ ਬਾਦਸ਼ਾਹ ਨੇ ਰੇੜੀ ਵਾਲਾ ਚੁੱਕ ਵਜ਼ੀਰ ਬਣਾਇਆ ਰਾਨੋ ਦੀ ਤੇ ਘਰ ਦੇ ਅੰਦਰ ਲੁੱਡੀਆਂ ਯਾਰੋ ਮਾਰੇ ਹਿੰਮਤ ਕੀਤੀ ਰੱਬ ਨੇ ਕੀਤੇ ਸਾਡੇ ਪਾਗ ਨਿਆਰੇ ਬੰਗੀ ਉੱਤੇ ਬਹਿ ਕੇ ਉਹ ਵੀ ਬੰਗੀ ਉੱਤੇ ਬਹਿ ਕੇ ਉਹ ਵੀ
ਵਿੱਚ ਬਾਜ਼ਾਰ ਤੇ ਜਾਂਦੀ ਉਹ ਵਜ਼ੀਰ ਦੀ ਬੀਬੀ ਦੇ ਨਾਲ ਤੁਰਦੀ ਬਣ ਕੇ ਬਾਂਦੀ ਨਾਰਿਆਤ ਕਬਰ ਉਸ ਦੇ ਤਾਣ ਹੋਈ ਜੀ ਨੀਵੀ ਅੱਜ ਉਹ ਬਣ ਗਈ ਗੋਲੀਆਰੋ ਉਸ ਵਜ਼ੀਰ ਦੀ ਤੀਵੀ ਅੱਜ ਉਹ ਬਣ ਗਈ ਗੋਲੀਆਰੋ ਉਸ ਵਜ਼ੀਰ ਦੀ ਤੀਵੀ ਮੇਰੇ ਸੱਜਣੋ ਬੇਲੀਓ ਬਜ਼ੁਰਗੋ ਤੇ ਮਿੱਤਰੋ ਸਦਾ ਦਿਨ ਇੱਕ ਜਿਹਾ ਨਹੀਂ ਰਹਿੰਦੇ ਅੱਜ ਇਹ ਕਿਸੇ ਤੇ ਅਰੂਜ ਏ ਤੇ ਕੱਲ੍ਹ ਜ਼ਵਾਲ ਵੀ ਆ ਸਕਦਾ ਏ ਇਹ ਤੇ ਸੋਹਣਾ ਰੱਬ ਏ ਜਿਹਨੂੰ ਚਾਹੇ ਤਖ਼ਤ ਤੇ ਬਿਠਾ ਦੇਵੇ ਤੇ ਜਿਹਨੂੰ ਚਾਹੇ ਤਖ਼ਤੋਂ ਲਾ ਕੇ ਤਖ਼ਤ ਦੇ ਉੱਤੇ ਚੜ੍ਹਾ ਦੇਵੇ ਮੇਰੇ ਸੱਜਣੋ ਕਿਸੇ ਵੀ ਸ਼ੈਅ ਦਾ ਤਕੱਬਰ ਨਹੀਂ ਕਰਨਾ ਚਾਹੀਦਾ ਚਾਹੇ ਧਨ ਦੌਲਤ ਹੋਵੇ ਜਾਂ ਤਾਜੋ ਤਖ਼ਤ ਹੋਵੇ ਸਦਾ ਵੇਲਾ ਇੱਕ ਜਿਹਾ ਨਹੀਂ ਰਹਿੰਦਾ ਹਰ ਵੇਲੇ ਰੱਬ ਦੇ ਖੌਫ ਤੋਂ ਡਰਦਿਆਂ ਰਹਿਣਾ ਚਾਹੀਦਾ ਹੈ ਮੇਰੇ ਸੱਜਣੋ ਇਹ ਸੀ ਸਾਡੀ ਅੱਜ ਦੀ ਦਾਸਤਾਨ ਇਹਦੇ ਨਾਲ ਹੀ ਜੀ ਐਸ ਸਟੂਡੀਓ ਵੱਲੋਂ ਸ਼ਾਇਰ ਨਜ਼ੀਰ ਸੁਲਤਾਨੀ ਰਿਕਾਰਡਿਸਟ ਲਾਲਾ ਜੀ ਅਤੇ ਲੋਕ ਦਾਸਤਾਨਾਂ ਦੇ ਬਾਦਸ਼ਾਹ ਸਾਦਕ ਪੱਟੀ ਬਾਗ ਮੋੜ ਵਾਲੇ ਨੂੰ ਇਜਾਜ਼ਤ ਦਿਓ ਅਸੀਂ ਫਿਰ ਕਿਸੇ ਨਵੀਂ ਦਾਸਤਾਨ ਨਾਲ ਦੁਬਾਰਾ ਹਾਜ਼ਰ ਹੋਵਾਂਗੇ ਉਦੋਂ ਤੱਕ ਅੱਲਾ ਬੇਲੀ ਅੱਲਾ ਬੇਲੀ ਅੱਲਾ ਬੇਲੀ।